भाई अमृतपाल सिंह लैके सामने आई वड्डी अपडेट। सत श्री अकाल जी, स्वागत है तुहाड़ा। भाई अमृतपाल सिंह जेड़े के डिब्रूगढ़ जेल दे विच बंद ने, वारिस पंजाब दे मुखी ने, उन्हां नूं लैके एक वड्डी खबर सामने आई है कि अमृतसर दे श्री गुरु रामदास कौमांतरी हवाई अड्डे दे उत्ते भाई अमृतपाल सिंह दे पिता नूं रोकिया गया, जिन्हां ने दोहा कतर लई फ्लाइट लैनी सी। दस दिए कि भाई अमृतपाल सिंह दे पिता दे उत्ते कोई भी मुकदमा दर्ज नहीं है, पर फिर भी उन्हां नूं दोहा कतर जाण तों एयरपोर्ट अधिकारियों वालों रोकिया गया। इस तो पहला भी भाई अमृतपाल सिंह की पत्नी किरणदीप कौर नूं भी इंग्लैंड जाण तों रोकिया गया सी, भावें कि वह इंग्लैंड के ही मूल निवासी सन। हुण भाई अमृतपाल सिंह दे पिता नूं भी दोहा कतर जाण तों रोकिया गया। दस दिए कि भाई अमृतपाल सिंह उन्हां दा ट्रांसपोर्ट का कारोबार है, जिसते कह लिए कि जिसकी निगरानी या रख रहे ने, जिस कामकार नूं लैके भाई अमृतपाल सिंह के पिता जी ने, पिता तरसेम सिंह जी ने फ्लाइट फड़नी सी दोहा कतर लई, पर एयरपोर्ट अधिकारियों वालों उन्होंने रोकया गया, पुछगिछ करके घर वापस भेज दिता। दस दिए कि 3:15 की फ्लाइट सी, पर जड़े है तरसेम सिंह 1:15 जड़े एयरपोर्ट पहुंचे, पर उत्थे इमीग्रेशन अधिकारियों वालों उन्होंने रोकया गया, पुछगिछ की गई, तो घर वापस भेज दिता। तो घर वापस भेजण के जड़े कारण भी स्पष्ट नहीं होए। तो वड्डी गल यह है कि भाई अमृतपाल सिंह के पिता के उत्ते कोई भी अजिहा मुकदमा दर्ज नहीं है कि जिसके कारण करके उन्होंने रोकया जा सके। इस तो पहला भाई अमृतपाल सिंह की पत्नी नू रोकया गया सी, जो कि इंग्लैंड के मूल निवासी ने, उन्होंने भी जड़ा एयरपोर्ट के उत्ते जहाज के उत्ते नहीं चढ़न दिता गया, उन्होंने घर वापस भेज दिता। सो हुण भाई अमृतपाल सिंह के पिता भी इमीग्रेशन अधिकारियों ने एयरपोर्ट के उत्तों ही जड़ा है घर वापस भेज दिता। दोहा कतर लई फ्लाइट लैनी सी, पर पुछगिछ करदिआं पुछगिछ करके जड़ा है भाई तरसेम सिंह नू घर वापस भेज दिता, उन्होंने दोहा कतर की फ्लाइट जड़ी है नहीं फड़न दिती। तो कारण कोई भी स्पष्ट नहीं होए कि किन्ना कारणा दे करके अजिहा जड़ा है होया है, क्यों उन्होंने जहाज के उत्ते नहीं चढ़न दिता गया। भाई अमृतपाल सिंह नू लैके सामने आई वड्डी अपडेट। सत श्री अकाल जी, स्वागत है तुहाडा। भाई अमृतपाल सिंह जेड़े के डिब्रूगढ़ जेल दे विच बंद ने, वारिस पंजाब दे मुखी ने, उन्हां नूं लैके एक वड्डी खबर सामने आई है कि अमृतसर दे श्री गुरु रामदास कौमांतरी हवाई अड्डे दे उत्ते भाई अमृतपाल सिंह दे पिता नूं रोकिया गया, जिन्हां ने दोहा कतर लई फ्लाइट लैनी सी। दस दिए कि भाई अमृतपाल सिंह दे पिता दे उत्ते कोई भी मुकदमा दर्ज नहीं है, पर फिर भी उन्हां नूं दोहा कतर जाण तों एयरपोर्ट अधिकारियों वालों रोकया गया। इस तो पहला भी भाई अमृतपाल सिंह की पत्नी किरणदीप कौर नू भी इंग्लैंड जाण तों रोकया गया सी, भावें कि वह इंग्लैंड के ही मूल निवासी सन। हुण भाई अमृतपाल सिंह के पिता नू भी दोहा कतर जाण तों रोकया गया। दस दिए कि भाई अमृतपाल सिंह उन्हां दा ट्रांसपोर्ट का कारोबार है, जिसते कह लिए कि जिसकी निगरानी या रख रहे ने, जिस कामकार नू लैके भाई अमृतपाल सिंह के पिता जी ने, पिता तरसेम सिंह जी ने फ्लाइट फड़नी सी दोहा कतर लई, पर एयरपोर्ट अधिकारियों वालों उन्होंने रोकया गया, पुछगिछ करके घर वापस भेज दिता। दस दिए कि 3:15 की फ्लाइट सी, पर जड़े है तरसेम सिंह 1:15 जड़े एयरपोर्ट पहुंचे, पर उत्थे इमीग्रेशन अधिकारियों वालों उन्होंने रोकया गया, पुछगिछ की गई, तो घर वापस भेज दिता। तो घर वापस भेजण के जड़े कारण भी स्पष्ट नहीं होए। तो वड्डी गल यह है कि भाई अमृतपाल सिंह के पिता के उत्ते कोई भी अजिहा मुकदमा दर्ज नहीं है कि जिसके कारण करके उन्होंने रोकया जा सके। इस तो पहला भाई अमृतपाल सिंह की पत्नी नू रोकया गया सी, जो कि इंग्लैंड के मूल निवासी ने, उन्होंने भी जड़ा एयरपोर्ट के उत्ते जहाज के उत्ते नहीं चढ़न दिता गया, उन्होंने घर वापस भेज दिता। सो हुण भाई अमृतपाल सिंह के पिता नू भी इमीग्रेशन अधिकारियों ने एयरपोर्ट के उत्तों ही जड़ा है घर वापस भेज दिता। दोहा कतर लई फ्लाइट लैनी सी, पर पुछगिछ करदिआं पुछगिछ करके जड़ा है भाई तरसेम सिंह नू घर वापस भेज दिता, उन्होंने दोहा कतर की फ्लाइट जड़ी है नहीं फड़न दिती। तो कारण कोई भी स्पष्ट नहीं होए कि किन्ना कारणा दे करके अजिहा जड़ा है होया है, क्यों उन्होंने जहाज के उत्ते नहीं चढ़न दिता गया। भाई अमृतपाल सिंह नू लैके सामने आई वड्डी अपडेट।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਵਾਰਿਸ ਪੰਜਾਬ ਦੇ ਮੁਖੀ ਨੇ, ਤੇ ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਰੋਕਿਆ ਗਿਆ, ਜਿਨ੍ਹਾਂ ਨੇ ਦੋਹਾ ਕਤਰ ਲਈ ਫਲਾਈਟ ਲੈਣੀ ਸੀ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਦੋਹਾ ਕਤਰ ਜਾਣ ਤੋਂ ਏਅਰਪੋਰਟ ਅਧਿਕਾਰੀਆਂ ਵੱਲੋਂ ਰੋਕਿਆ ਗਿਆ। ਇਸ ਤੋਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਕਿਰਨਦੀਪ ਕੌਰ ਨੂੰ ਵੀ ਇੰਗਲੈਂਡ ਜਾਣ ਤੋਂ ਰੋਕਿਆ ਗਿਆ ਸੀ, ਭਾਵੇਂ ਕਿ ਉਹ ਇੰਗਲੈਂਡ ਦੇ ਹੀ ਮੂਲ ਨਿਵਾਸੀ ਸਨ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਦੋਹਾ ਕਤਰ ਜਾਣ ਤੋਂ ਰੋਕਿਆ ਗਿਆ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ, ਜਿਸ ਦੇ ਕਹਿ ਲਈਏ ਕਿ ਜਿਸ ਦੀ ਨਿਗਰਾਨੀ ਜਾਂ ਰੱਖ ਰਹੇ ਨੇ ਜਾਂ ਜਿਸ ਕੰਮ ਕਾਰ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਪਿਤਾ ਤਰਸੇਮ ਸਿੰਘ ਜੀ ਨੇ ਫਲਾਈਟ ਫੜਨੀ ਸੀ ਦੋਹਾ ਕਤਰ ਲਈ, ਪਰ ਏਅਰਪੋਰਟ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਪੁੱਛਗਿੱਛ ਕਰਕੇ ਘਰ ਵਾਪਸ ਭੇਜ ਦਿੱਤਾ। ਦੱਸ ਦਈਏ ਕਿ 3:15 ਵਜੇ ਦੀ ਫਲਾਈਟ ਸੀ, ਪਰ ਜਿਹੜੇ ਹੈ ਤਰਸੇਮ ਸਿੰਘ 1:15 ਵਜੇ ਜਿਹੜੇ ਏਅਰਪੋਰਟ ਪਹੁੰਚੇ, ਪਰ ਉੱਥੇ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਪੁੱਛਗਿੱਛ ਕੀਤੀ ਗਈ ਤੇ ਘਰ ਵਾਪਸ ਭੇਜ ਦਿੱਤਾ। ਤੇ ਘਰ ਵਾਪਸ ਭੇਜਣ ਦੇ ਜਿਹੜੇ ਕਾਰਨ ਵੀ ਸਪਸ਼ਟ ਨਹੀਂ ਹੋਏ, ਤੇ ਵੱਡੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਕੋਈ ਵੀ ਅਜਿਹਾ ਮੁਕੱਦਮਾ ਦਰਜ ਨਹੀਂ ਹੈ ਕਿ ਜਿਸ ਦੇ ਕਾਰਨ ਕਰਕੇ ਉਹਨਾਂ ਨੂੰ ਰੋਕਿਆ ਜਾ ਸਕੇ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਨੂੰ ਰੋਕਿਆ ਗਿਆ ਸੀ, ਜੋ ਕਿ ਇੰਗਲੈਂਡ ਦੇ ਮੂਲ ਨਿਵਾਸੀ ਨੇ, ਉਹਨਾਂ ਨੂੰ ਵੀ ਜਿਹੜਾ ਏਅਰਪੋਰਟ ਦੇ ਉੱਤੇ ਜਹਾਜ਼ ਦੇ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ, ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ। ਸੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਏਅਰਪੋਰਟ ਦੇ ਉੱਤੋਂ ਹੀ ਜਿਹੜਾ ਹੈ ਘਰ ਵਾਪਸ ਭੇਜ ਦਿੱਤਾ। ਦੋਹਾ ਕਤਰ ਲਈ ਫਲਾਈਟ ਲੈਣੀ ਸੀ, ਪਰ ਪੁੱਛਗਿੱਛ ਕਰਦਿਆਂ ਪੁੱਛਗਿੱਛ ਕਰਕੇ ਜਿਹੜਾ ਹੈ ਭਾਈ ਤਰਸੇਮ ਸਿੰਘ ਨੂੰ ਕਾਰ ਵਾਪਸ ਭੇਜ ਦਿੱਤਾ, ਉਹਨਾਂ ਨੂੰ ਦੋਹਾ ਕਤਰ ਦੀ ਫਲਾਈਟ ਜਿਹੜੀ ਹੈ ਨਹੀਂ ਫੜਨ ਦਿੱਤੀ। ਤੇ ਕਾਰਨ ਕੋਈ ਵੀ ਸਪਸ਼ਟ ਨਹੀਂ ਹੋਏ ਕਿ ਕਿੰਨਾ ਕਾਰਨਾਂ ਦੇ ਕਰਕੇ ਅਜਿਹਾ ਜਿਹੜਾ ਹੋਇਆ ਹੈ, ਕਿਉਂ ਉਹਨਾਂ ਨੂੰ ਜਹਾਜ਼ ਦੇ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਾਹਮਣੇ ਆਈ ਵੱਡੀ ਅਪਡੇਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਵਾਰਿਸ ਪੰਜਾਬ ਦੇ ਮੁਖੀ ਨੇ, ਤੇ ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਰੋਕਿਆ ਗਿਆ, ਜਿਨ੍ਹਾਂ ਨੇ ਦੋਹਾ ਕਤਰ ਲਈ ਫਲਾਈਟ ਲੈਣੀ ਸੀ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਦੋਹਾ ਕਤਰ ਜਾਣ ਤੋਂ ਏਅਰਪੋਰਟ ਅਧਿਕਾਰੀਆਂ ਵੱਲੋਂ ਰੋਕਿਆ ਗਿਆ। ਇਸ ਤੋਂ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਕਿਰਨਦੀਪ ਕੌਰ ਨੂੰ ਵੀ ਇੰਗਲੈਂਡ ਜਾਣ ਤੋਂ ਰੋਕਿਆ ਗਿਆ ਸੀ, ਭਾਵੇਂ ਕਿ ਉਹ ਇੰਗਲੈਂਡ ਦੇ ਹੀ ਮੂਲ ਨਿਵਾਸੀ ਸਨ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਦੋਹਾ ਕਤਰ ਜਾਣ ਤੋਂ ਰੋਕਿਆ ਗਿਆ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ, ਜਿਸ ਦੇ ਕਹਿ ਲਈਏ ਕਿ ਜਿਸ ਦੀ ਨਿਗਰਾਨੀ ਜਾਂ ਰੱਖ ਰਹੇ ਨੇ ਜਾਂ ਜਿਸ ਕੰਮ ਕਾਰ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਪਿਤਾ ਤਰਸੇਮ ਸਿੰਘ ਜੀ ਨੇ ਫਲਾਈਟ ਫੜਨੀ ਸੀ ਦੋਹਾ ਕਤਰ ਲਈ, ਪਰ ਏਅਰਪੋਰਟ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਪੁੱਛਗਿੱਛ ਕਰਕੇ ਘਰ ਵਾਪਸ ਭੇਜ ਦਿੱਤਾ। ਦੱਸ ਦਈਏ ਕਿ 3:15 ਵਜੇ ਦੀ ਫਲਾਈਟ ਸੀ, ਪਰ ਜਿਹੜੇ ਹੈ ਤਰਸੇਮ ਸਿੰਘ 1:15 ਵਜੇ ਜਿਹੜੇ ਏਅਰਪੋਰਟ ਪਹੁੰਚੇ, ਪਰ ਉੱਥੇ ਇਮੀਗ੍ਰੇਸ਼ਨ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਪੁੱਛਗਿੱਛ ਕੀਤੀ ਗਈ ਤੇ ਘਰ ਵਾਪਸ ਭੇਜ ਦਿੱਤਾ। ਤੇ ਘਰ ਵਾਪਸ ਭੇਜਣ ਦੇ ਜਿਹੜੇ ਕਾਰਨ ਵੀ ਸਪਸ਼ਟ ਨਹੀਂ ਹੋਏ, ਤੇ ਵੱਡੀ ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਉੱਤੇ ਕੋਈ ਵੀ ਅਜਿਹਾ ਮੁਕੱਦਮਾ ਦਰਜ ਨਹੀਂ ਹੈ ਕਿ ਜਿਸ ਦੇ ਕਾਰਨ ਕਰਕੇ ਉਹਨਾਂ ਨੂੰ ਰੋਕਿਆ ਜਾ ਸਕੇ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਨੂੰ ਰੋਕਿਆ ਗਿਆ ਸੀ, ਜੋ ਕਿ ਇੰਗਲੈਂਡ ਦੇ ਮੂਲ ਨਿਵਾਸੀ ਨੇ, ਉਹਨਾਂ ਨੂੰ ਵੀ ਜਿਹੜਾ ਏਅਰਪੋਰਟ ਦੇ ਉੱਤੇ ਜਹਾਜ਼ ਦੇ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ, ਉਹਨਾਂ ਨੂੰ ਘਰ ਵਾਪਸ ਭੇਜ ਦਿੱਤਾ। ਸੋ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਏਅਰਪੋਰਟ ਦੇ ਉੱਤੋਂ ਹੀ ਜਿਹੜਾ ਘਰ ਵਾਪਸ ਭੇਜ ਦਿੱਤਾ। ਦੋਹਾ ਕਤਰ ਲਈ ਫਲਾਈਟ ਲੈਣੀ ਸੀ, ਪਰ ਪੁੱਛਗਿੱਛ ਕਰਦਿਆਂ ਪੁੱਛਗਿੱਛ ਕਰਕੇ ਜਿਹੜਾ ਭਾਈ ਤਰਸੇਮ ਸਿੰਘ ਨੂੰ ਘਰ ਵਾਪਸ ਭੇਜ ਦਿੱਤਾ, ਉਹਨਾਂ ਨੂੰ ਦੋਹਾ ਕਤਰ ਦੀ ਫਲਾਈਟ ਜਿਹੜੀ ਨਹੀਂ ਫੜਨ ਦਿੱਤੀ। ਤੇ ਕਾਰਨ ਕੋਈ ਵੀ ਸਪਸ਼ਟ ਨਹੀਂ ਹੋਏ ਕਿ ਕਿੰਨਾ ਕਾਰਨਾਂ ਦੇ ਕਰਕੇ ਅਜਿਹਾ ਜਿਹੜਾ ਹੋਇਆ, ਕਿਉਂ ਉਹਨਾਂ ਨੂੰ ਜਹਾਜ਼ ਦੇ ਉੱਤੇ ਨਹੀਂ ਚੜ੍ਹਨ ਦਿੱਤਾ ਗਿਆ।